ਇੱਕ ਮੋਲ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ ਤੇ ਮੋਲ ਦੇ ਗੱਲੇ ਦੇ ਵਿੱਚ ਪਈ 5 ਲੱਖ ਰੁਪਏ ਦੀ ਨਕਦੀ ਅਤੇ ਅੰਦਰ ਖੜੇ ਬਾਈਕ ਨੂੰ ਲੈ ਕੇ ਚੋਰ ਮੌਕੇ ਤੋਂ ਫਰਾਰ ਹੋ ਗਏ ਨੇ। ਹਾਲਾਂਕਿ ਚੋਰ ਇੰਨੇ ਸ਼ਾਤਰ ਦੱਸੇ ਜਾ ਰਹੇ ਨੇ ਕਿ ਮੋਲ ਦੇ ਅੰਦਰ ਲੱਗੇ ਕੈਮਰਿਆਂ ਦੀ DVR ਵੀ ਉਹ ਆਪਣੇ ਨਾਲ ਲੈ ਗਏ ਨੇ ਕਿ ਕਿਸੇ ਨੂੰ ਕੁਝ ਪਤਾ ਵੀ ਨਾ ਲੱਗ ਸਕੇ। ਤਾਂ ਦੱਸ ਦਈਏ ਕਿ ਰਾਤ ਨੂੰ 11 ਵਜੇ ਦੀ ਇਹ ਵਾਰਦਾਤ ਦੱਸੀ ਜਾ ਰਹੀ ਹੈ ਜਦੋਂ ਮੋਲ ਦਾ ਮਾਲਕ ਆਪਣੇ ਪਰਿਵਾਰ ਦੇ ਨਾਲ ਵਾਪਸੀ ਕਰ ਰਿਹਾ ਸੀ ਤਾਂ ਰਸਤੇ ਦੇ ਵਿੱਚ ਦੇਖਦਾ ਕਿ ਉਸਦੇ ਮੋਲ ਦੇ ਸ਼ਟਰ ਦੇ ਅੰਦਰ ਲਾਈਟਾਂ ਜਗ ਰਹੀਆਂ ਨੇ, ਜਦਕਿ ਉਹ ਲਾਈਟਾਂ ਨੂੰ ਬੰਦ ਕਰਕੇ ਗਿਆ ਸੀ। ਪਰ ਮੌਕੇ ਦੇ ਉੱਤੇ ਜਦੋਂ ਪਹੁੰਚਿਆ ਤਾਂ ਅੰਦਰ ਦਾ ਦ੍ਰਿਸ਼ ਦੇਖ ਕੇ ਉਸਦੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਕਿਉਂਕਿ ਚੋਰਾਂ ਨੇ ਗੈਸ ਕਟਰ ਦੀ ਮਦਦ ਦੇ ਨਾਲ ਕਿਹਾ ਜਾ ਰਿਹਾ ਕਿ ਗੱਲੇ ਨੂੰ ਕੱਟਿਆ ਅਤੇ ਉਸਦੇ ਵਿੱਚ ਪਈ 5 ਲੱਖ ਰੁਪਏ ਦੀ ਨਕਦੀ ਨੂੰ ਲੈ ਕੇ ਫਰਾਰ ਹੋ ਗਏ। ਜਦਕਿ ਨਾਲ ਹੀ ਅੰਦਰ ਇੱਕ ਬਾਈਕ ਵੀ ਖੜਾ ਸੀ, ਉਸਨੂੰ ਵੀ ਚੋਰ ਆਪਣੇ ਨਾਲ ਹੀ ਲੈ ਗਏ ਨੇ। ਹਾਲਾਂਕਿ ਇੱਕ ਬਾਹਰ ਦੀ CCTV ਜ਼ਰੂਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਇੱਕ ਸ਼ਖਸ ਨੂੰ ਸਫੇਦ ਕੱਪੜਿਆਂ ਦੇ ਵਿੱਚ ਦੇਖਿਆ ਜਾ ਸਕਦਾ ਹੈ। ਮੂੰਹ ਦੇ ਉੱਤੇ ਉਸਨੇ ਨਕਾਬਪੋਸ਼ ਬੰਨਿਆ ਹੋਇਆ ਅਤੇ ਨਾਲ ਹੀ ਉਸਦੇ ਵੱਲੋਂ ਪਹਿਲਾਂ ਤਾਂ ਦੁਕਾਨ ਦੇ ਕੋਲ ਆਇਆ ਜਾਂਦਾ ਤੇ ਫਿਰ ਬਾਅਦ ਦੇ ਵਿੱਚ ਉਹ ਪਿੱਛੇ ਹੋ ਜਾਂਦਾ। ਤਾਂ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਕਿ ਸ਼ਾਇਦ ਇਸੀ ਚੋਰ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਦੱਸ ਦਈਏ ਕਿ ਮਾਮਲਾ ਰਾਏਕੋਟ ਤੋਂ ਸਾਹਮਣੇ ਆਇਆ। ਮੈਂ ਕੱਲ 16 ਤਰੀਕ ਸ਼ਾਮੀ 9 ਵਜੇ ਰਾਤ ਨੂੰ ਗਿਆ ਵਾਂ ਆਪਣੀ ਫੈਮਿਲੀ ਦੇ ਨਾਲ ਮੁੱਲਾਪੁਰ ਹਵੇਲੀ ਡਿਨਰ ਕਰਨ ਲਈ, ਅਤੇ ਜਦੋਂ ਮੈਂ ਆਇਆ 11 ਵਜੇ ਦੇ ਆਸ ਪਾਸ, ਮੈਂ ਅੰਦਰ ਦੁਕਾਨ ਦੀਆਂ ਲਾਈਟਾਂ ਵਗੈਰਾ ਮੇਨ ਫੁੱਟ ਸਭ ਬੰਦ ਕਰਕੇ ਗਿਆ ਸੀ ਤਾਂ ਬਾਹਰੋਂ ਸ਼ਟਰ ਦੇ ਵਿੱਚ ਮੈਨੂੰ ਲਾਈਟਾਂ ਚੱਲਦੀਆਂ ਨਜ਼ਰ ਆਈਆਂ ਅਤੇ ਮੈਂ ਘਬਰਾ ਗਿਆ। ਮੈਂ ਚੌਂਕੀਦਾਰ ਨੂੰ ਵੀ ਆਵਾਜ਼ ਮਾਰੀ ਅਤੇ ਉਹ ਮੇਰੇ ਨਾਲ, ਜਦੋਂ ਅਸੀਂ ਗੇਟ ਖੋਲ੍ਹਿਆ ਤਾਂ ਜਦੋਂ ਸਾਡਾ ਮੇਨ ਜਿਹੜਾ ਗੱਲਾ ਸੀਗਾ ਜਿਹਦੇ ਵਿੱਚ ਕੱਲ੍ਹ ਦੀ ਸਾਰੀ ਸੇਲ ਪਈ ਸੀਗੀ ਅਤੇ ਤਕਰੀਬਨ ਹੋਰ ਨਾਲ ਪੇਮੈਂਟ ਸੀ ਥੋੜ੍ਹੀ ਜਿਹੀ, ਅਤੇ 5 ਕੁ ਲੱਖ ਰੁਪਇਆ ਹੋ ਗਿਆ ਸੀ ਤਕਰੀਬਨ ਸਾਰਾ ਆਸ ਪਾਸ, ਅਤੇ ਉਹ ਸਾਰਾ ਉਹ ਲੈ ਗਏ ਅਤੇ 35 ਬੰਦੇ ਦਾ ਹੀ ਕੰਮ ਹੈ ਜੀ ਇਹ। ਇਹ ਸਾਡੇ ਸ਼ਟਰ ਦੇ ਨਾਲ ਜਿਹੜਾ ਘਰ ਦਾ ਮੇਨ ਗੇਟ ਜਾਂਦਾ ਹੈ ਉੱਪਰ ਪੌੜੀਆਂ ਵੱਲ ਨੂੰ, ਉਹਦਾ ਇਹ ਲੋਕ ਸਾਨੂੰ ਟੁੱਟਿਆ ਵੀ ਨਹੀਂ ਲੱਗਦਾ, ਜਿਵੇਂ ਇਹਨਾਂ ਕੋਲ ਚਾਬੀ ਹੁੰਦੀ ਆ ਉਸ ਤਰ੍ਹਾਂ ਇਹ, ਅਸੀਂ ਕਿਉਂਕਿ ਸਾਡਾ ਤਾਂ DVR ਇਹ ਲੈ ਗਏ ਅਤੇ ਇਹ ਚਾਬੀ ਇੱਕ ਤਰ੍ਹਾਂ ਦੀ ਲਾ ਕੇ ਉਹਨੂੰ ਜਿੰਦਾ ਖੋਲ੍ਹ ਕੇ ਅੰਦਰ ਵੜਿਆ ਜੀ। ਨਹੀਂ ਹੋਰ ਕੁਛ ਨੀ, ਨਾਲ ਇੱਕ ਮੇਰਾ ਬਾਈਕ ਖੜਾ ਸੀਗਾ ਪਲੈਟੀਨਾ ਉਹ ਵੀ ਇਹ ਲੈ ਗਏ ਨੇ। ਹਾਂਜੀ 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 ਇਹਨਾਂ ਕਟਰ ਲੈ ਕੇ ਆਏ ਸੀ ਜੀ, ਕਟਰ ਦੇ ਨਾਲ ਇਹਨਾਂ ਨੇ ਗੱਲੇ ਦਾ ਜਿਹੜਾ ਲੋਕ ਕੱਟਿਆ ਜੀ। ਹਾਂਜੀ ਸ਼ੱਕ ਹੈਗਾ ਜੀ, ਉਹ ਆਪਾਂ ਆਪਣੀ ਰਿਪੋਰਟ ਦੇ ਵਿੱਚ ਥਾਣੇ ਦੇ ਦਿੱਤਾ ਹੈ ਜੀ। ਰਾਤੀ ਇੱਕ ਨਾ ਟੈਲੀਫੋਨ ਹੋਇਆ ਸੀ ਬਿਨੈ ਕੁਮਾਰ ਦਾ, ਕਹਿੰਦਾ ਮੇਰੀ ਦਰਖਾਸਤ ਦੁਕਾਨ ਤੇ ਚੋਰੀ ਹੋ ਗਈ ਆ, ਇਹ ਗਿਆ ਸੀਗੇ ਰਾਤੀ ਰੋਟੀ ਖਾਣ ਮੁੱਲਾਪੁਰ, 5 ਲੱਖ ਰੁਪਇਆ ਨਕਦੀ ਇੱਕ ਮੋਟਰਸਾਈਕਲ ਇਹਨਾਂ ਦੇ ਚੋਰੀ ਹੋ ਗਿਆ। ਅਸੀਂ ਕੈਮਰੇ ਚੈੱਕ ਕਰ ਰਹੇ ਹਾਂ ਜੀ, ਕੈਮਰੇ ਚੈੱਕ ਕਰਾ ਰਹੇ, ਮੋਟਰਸਾਈਕਲ ਜਾ ਰਹੀ ਆ ਇਹਨਾਂ ਦੀ, ਅਤੇ ਉਹ ਤੱਥਾਂ ਦੇ ਆਧਾਰ 'ਤੇ ਸਾਹਮਣੇ ਆਊਗਾ ਉਹ। ਇਹਨਾਂ ਦੇ ਗੇਟ ਦੇ ਮੇਨ ਗੇਟ ਦੇ ਵਿੱਚ ਹੀ ਆਇਆ ਜੀ ਸਾਨੂੰ।